एक काला कानून आ जी किसानों के खिलाफ आ, ये दो स्टेटा बिल्कुल बर्बाद हो जाएगी जी। अभी तो सगो चैलेंज कर दिया भी खबरदार होश चाह हुमें छड़ धरती से तुरना सीखो थले जमीन है ये लोग ने जदों कट्ठे हो जाएंगे तेरे पैर हेठली जमीन खिंच लैणगे तेन राह नहीं चाहना पड़ेगा। जिथे तक सानू जाना पवे चाहे दिल्ली जाना पवे चाहे कुछ मर्जी करना पवे असीं ये पास नहीं होण देवांगे सरकार नू वापस लैना पवेगा जी। पंजाब सरकार साडी मत क्यों करूगी, पंजाब सरकार तां वोटां देखदी आ साडे कठां चों। असीं आपदियां पूरियां फैमिलियां नू बच्चियां समेत तक लैके असीं रोड दे उपर होवांगे। असीं किसे पोलिटिकल पार्टी नू इत्थे आउण नहीं दिंदे, असीं पूरा मुकम्मल पंजाब बंद करांगे 25 तरीक नू। किसानां दे लई बीबी जी जे इस्तीफा दित्ता ना तुसीं तां तुसीं पार्लीमेंट दे विच आ इह आर्डीनेंस लिआउण वेले इस्तीफा दिंदे बीबी, तुसीं आर्डीनेंस लै के मेरा तां इस्तीफा है। आ जिहड़ियां गल्लां कर रही तुसीं मैं तां इस्तीफा दित्ता, इह तां उदों दित्ता जदों लोक मगर पै गए तुहाडे, जदों तुहानूं पिंडां 'च बढ़ना औखा हो गया उदों दित्ता इस्तीफा। असल विच इह है वी इह किसान नूं नहीं कोई बख्शदा, जिहदा भी दा लगदा उह किसानां 'ते हमला करदा। अमरिंदर ने भी कोई घट नहीं किया, पहला भी ये हमले करता रहा, पहला लवा रहा भी आ सारिया जमीना मेरा जी करता लाइस में देता सरकार कंते लिखे पढ़ लेना चाहिए लोग उठ खड़े लोगों के बिना राजा नहीं। हर एक वर्ग खत्म हो जी ये पूरा पंजाब जी दुकानदारी सिस्टम सारा जोड़ा है वो खेती पर जी खेती निर्भर आ तो खेती वाला पैसा ही सारा घूमता जी म मार्केट होर कोई हल ही नहीं है जी यदा। सत श्री अकाल दोस्तों, मैं थोड़ा अपना सीजे सिंह, तुसी देख रहे हो तहलका न्यूज़ ते अज आप पहुँचे हाँ पटियाले ते जिथे कि किसान यूनियन दे वल्लों पिछले कई दिनों तो रोस प्रदर्शन किया जा रहा है ते आओ चल के आप उन्हां नाल गलबात करते हैं कि जिहड़ा कि यह एक बिल पास किया गया है किसान मारो कि वह सही है या गलत ते जिहड़ा ये रोस प्रदर्शन कर रहे हैं कि इस नूं ये जारी रखणगे। मैं जोगिंदर सिंह गुरां हाँ सूबा प्रधान भारतीय जनता एकता गुरां हाँ, असीं जिहड़ा ये अंदोलन कर रहे हाँ दो जगह पर एक पंजाब चल रहा है दूजा साडा बादल पिंड दे विच चल रहा है, दोवें जिहड़े धरने चल रहे हैं इन्हां दा मनोरथ वक्खरा वक्खरा है, एक केंद्र नाल जुड़ना दूजा पंजाब सरकार नाल जुड़ना है, ये जिहड़ा मुख तौर पर पंजाब सरकार नाल जिहड़ियां मंगां ने जिहड़े राजा साहब ने साडे चोणां 'च वादे कीते सी उहनां नाल जुड़ना है साडा, ये असीं राजा साहब नूं याद कराउणा है वी भाई तूं वादे वूदे साडे नाल कीते सी आ चोणां मुड़ के दुबारे फिर आने दो बाई हो कदों करजे माफ़ करेगा कदों देवेगा रुजगार कदों देवेगा बुढ़ापा पेंशन 2500 कदों देवेगा बेरोजगारी पत्ते कदों फ्री विद्या की गल करेगा कदों नशा खत्म करेगा अजे कुछ नहीं किया तो असी तो उन्होंने ये वादे याद कराने की खातर आए हैं। असल च गल यह है भी सानू कहा जा रहा है भी जो अमरिंदर है वह तो जी आर्डीनेंसा के विरुद्ध है उन्हें तो जी मता पाता विधानसभा। असल में यह है भी यह किसान नहीं कोई बख्शता जिदा भी दा लगता वो किसानों पर हमला करता, अमरिंदर ने भी कोई घट नहीं किया पहला भी ये हमले करता रहा पहला लवा रहा भी आ सारिया जमीना मेरा जी करता लाइस में देता जबरी जमीना कैर भी करता रहा तो हूँ भी साढ़े जो असी कणक के मुद्दे 2017 च लड़े साढ़े परचे दर्ज किए हुए अजे भी स्टैप ग्रोप किए तो इस करके असी ए भी सरकार है जी किसी का माड़ा मोटा कुर्सी का रौला हो सकता एक दूजे का विरोध हो सकता है पर यह नीतियां के उत्ते बखरे नहीं आने ਜਦੋਂ ਸੱਤਾ 'ਚ ਹੁੰਦੇ ਨੇ ਉਦੋਂ ਕੁਛ ਗੱਲ ਹੋਰ ਹੁੰਦੀ ਹੈ ਜਦੋਂ ਸੱਤਾ ਤੋਂ ਬਾਹਰ ਹੁੰਦੇ ਨੇ ਉਦੋਂ ਗੱਲ ਹੋਰ ਹੁੰਦੀ ਇਹੀ ਅਕਾਲੀ ਦਲ ਦੀ ਇਹ ਕਾਂਗਰਸ ਦੀ ਬੀ ਜੇ ਪੀ ਅਤੇ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਕਿਹਾ ਜਾ ਰਿਹਾ ਕਿ ਮੈਂ ਅਸਤੀਫਾ ਕਿਸਾਨਾਂ ਦੇ ਲਈ ਦੇ ਰਹੀ ਹਾਂ ਉਹਦੇ ਬਾਰੇ ਸਰ ਕੀ ਕਹਿਣਾ ਤੁਹਾਡਾ। ਕਿਸਾਨਾਂ ਦੇ ਲਈ ਬੀਬੀ ਜੀ ਜੇ ਅਸਤੀਫਾ ਦਿੱਤਾ ਨਾ ਤੁਸੀਂ ਤਾਂ ਤੁਸੀਂ ਪਾਰਲੀਮੈਂਟ ਦੇ ਵਿੱਚ ਇਹ ਆਰਡੀਨੈਂਸ ਲਿਆਉਣ ਵੇਲੇ ਅਸਤੀਫਾ ਦਿੰਦੇ ਬੀਬੀ ਤੁਸੀਂ ਆਰਡੀਨੈਂਸ ਲੈ ਕੇ ਆਓ ਮੇਰਾ ਤਾਂ ਅਸਤੀਫਾ। ਜਦੋਂ ਤੁਹਾਨੂੰ ਪਤਾ ਸੀ ਵੀ ਆਰਡੀਨੈਂਸ ਤਾਂ ਕਿਸਾਨਾਂ ਦਾ ਘਾਣ ਕਰਦੇ ਨੇ ਫਿਰ ਤੁਸੀਂ ਐਂ ਕਿਉਂ ਕਹਿ ਰਹੇ ਸੀ ਵੀ ਤਾਂ ਕਿਸਾਨਾਂ ਦਾ ਫਾਇਦਾ ਕਰਨੀ, ਤੁਸੀਂ ਵਕਾਲਤ ਪਹਿਲਾਂ ਕਰਦੇ ਰਹੇ ਹੋ ਇਹਨਾਂ ਦੀ ਵੀ ਇਹਦਾ ਆਰਡੀਨੈਂਸ ਬਹੁਤ ਵਧੀਆ ਨੇ
ਇਹਦਾ ਕਾਂਗਰਸ ਗਮਰਾਹ ਕਰ ਰਹੀ ਹੈ ਕਿਸਾਨਾਂ ਨੂੰ। ਕਾਂਗਰਸ ਨੇ ਆਹ ਕਰਵਾਤਾ, ਇੱਥੇ ਕਿਹੜਾ ਕਾਂਗਰਸੀ? ਅਸੀਂ ਤਾਂ ਕਿਸੇ ਕਾਂਗਰਸੀ ਨੂੰ ਸਟੇਜ 'ਤੇ ਖੰਘਣ ਨਹੀਂ ਦਿੰਦੇ, ਅਸੀਂ ਕਿਸੇ ਪੋਲੀਟੀਕਲ ਪਾਰਟੀ ਨੂੰ ਇੱਥੇ ਆਉਣ ਨਹੀਂ ਦਿੰਦੇ। ਕਾਂਗਰਸ ਹੋਊਗੀ ਆਪਣੇ ਆਪ 'ਚੋਂ ਇੱਕ ਪੋਲੀਟੀਕਲ ਪਾਰਟੀ ਆ ਤੁਹਾਡੇ ਸਰੀਕ ਨੇ, ਪਰ ਇਹ ਵਿਰੋਧ ਜਿਹੜਾ ਪੰਜਾਬ ਦੇ ਵਿੱਚ ਉੱਠੇ ਹੋਏ ਕਿਸਾਨਾਂ ਦਾ, ਇਹ ਕਾਂਗਰਸ ਦਾ ਨਹੀਂ, ਇਹ ਕਿਸਾਨਾਂ ਦਾ। ਆਹ ਜਿਹੜੀਆਂ ਗੱਲਾਂ ਕਰ ਰਹੀਆਂ ਤੁਸੀਂ, ਮੈਂ ਤਾਂ ਅਸਤੀਫਾ ਦਿੱਤਾ, ਇਹ ਤਾਂ ਉਦੋਂ ਦਿੱਤਾ ਜਦੋਂ ਲੋਕ ਮੰਗ ਪੈ ਗਏ ਤੁਹਾਡੇ, ਜਦੋਂ ਤੁਹਾਨੂੰ ਪਿੰਡਾਂ 'ਚ ਵੜਨਾ ਔਖਾ ਹੋ ਗਿਆ ਉਦੋਂ ਦਿੱਤਾ ਅਸਤੀਫਾ, ਅਤੇ ਹੁਣ ਵੀ ਇਹ ਕਹਿ ਕੇ ਦਿੱਤਾ ਵੀ ਮੈਂ ਕਿਸਾਨਾਂ ਨੂੰ, ਅਸੀਂ ਕਿਸਾਨਾਂ ਨੂੰ ਸਮਝਾ ਨਹੀਂ ਸਕੇ। ਕੇਂਦਰ ਨੂੰ ਕਹਿ ਰਹੇ ਨੇ ਵੀ ਕਿਸਾਨਾਂ ਨੂੰ ਸਦਾ ਹੀ ਕਰਾ ਦਿਓ ਜੀ, ਸਾਨੂੰ ਨਹੀਂ ਕੋਈ ਰੌਲਾ, ਇਹਨਾਂ ਨੂੰ ਤਾਂ ਹੁਣ ਵੀ ਕੋਈ ਆਰਡੀਨੈਂਸ 'ਤੇ ਰੌਲਾ ਨਹੀਂ। ਇਸ ਕਰਕੇ ਇਹ ਜਿਹੜਾ ਨਾਟਕ ਨਹੀਂ ਕਰਨਾ ਚਾਹੀਦਾ, ਇਹ ਲੋਕ ਨੀਚ ਨਹੀਂ ਕਰੇ, ਇਹ ਸਾਫ਼ ਕਿਸਾਨਾਂ ਦੇ ਪੱਖ 'ਚ ਕਰਨਾ ਚਾਹੀਦਾ। ਅਤੇ ਪੰਜਾਬ ਸਰਕਾਰ ਤੁਹਾਡੀ ਕਿੰਨੀ ਕੁ ਮਦਦ ਕਰ ਰਹੀ ਹੈ? ਅਸੀਂ ਕਦੋਂ ਕਹਿੰਦੇ ਪੰਜਾਬ ਸਰਕਾਰ ਸਾਡੀ ਮਦਦ ਕਰ ਰਹੀ ਹੈ? ਅਸੀਂ ਤਾਂ ਨਹੀਂ ਕਹਿੰਦੇ ਪੰਜਾਬ ਸਰਕਾਰ ਸਾਡੀ ਮਦਦ ਕਿਉਂ ਕਰੂ? ਪੰਜਾਬ ਸਰਕਾਰ ਤਾਂ ਵੋਟਾਂ ਦੇਖਦੀ ਹੈ ਸਾਡੇ ਇਕੱਠਾਂ 'ਚ, ਉਹ ਵੋਟਾਂ ਇਹਨਾਂ ਦੇ ਪੱਖ ਜਾਂਦੀਆਂ ਨੇ, ਅਕਾਲੀਆਂ ਦੇ ਆਪਦਾ ਆਪਦੇ ਜਿਹੜੇ ਅਸਤੀਫੇ ਨਹੀਂ ਦਿੱਤੇ ਉਹਨਾਂ ਦੇ ਪੱਖ 'ਚ ਕੱਢ ਕੇ ਆਪਦੀ ਸ਼ਾਖ ਖਰਾਬ ਕੀਤੀ ਹੋਈ ਹੈ, ਉਹ ਵੀ ਇਹਨਾਂ ਦੇ ਕਾਂਗਰਸ ਦੇ ਪੱਖ 'ਚ ਜਾ ਰਹੀ ਹੈ। ਇਸੇ ਕਰਕੇ ਉਹਨੂੰ ਚੰਗਾ ਲੱਗ ਰਿਹਾ ਇਹ ਧਰਨਾ, ਹੋ ਸਕਦਾ ਅਮਰਿੰਦਰ ਨੂੰ ਇਹ ਧਰਨਾ ਚੰਗਾ ਲੱਗਦਾ ਹੋਵੇ, ਕਿਉਂਕਿ ਉਹਨੂੰ ਤਾਂ ਐਂ ਲੱਗਦਾ ਹੈ ਵੀ ਜਿੰਨੀ ਅਕਾਲੀਆਂ ਦੀ ਭੰਡੀ ਹੋਵੇ ਉਨੀ ਚੰਗੀ ਹੈ। ਇਸ ਕਰਕੇ ਇਹਦਾ ਇਹਨਾਂ ਦਾ ਸਿਆਸੀ ਦਾ ਹੈ, ਪਰ ਕੋਈ ਐਂ ਹੋਵੇ ਵੀ ਇਹ ਦੁੱਧ ਧੋਤੇ ਹੈ, ਇਹ ਗੱਲ ਨਹੀਂ। ਇਹ ਵੀ ਤਾਂ ਉੱਥੋਂ ਹੀ ਨੇ, ਉਸੇ ਜਮਾਤ ਦੇ ਬੰਦੇ ਆ, ਉਹੀ ਨੀਤੀਆਂ ਲਾਗੂ ਕਰਦੇ ਆ, ਉਸੇ ਤਰ੍ਹਾਂ ਡਾਂਗ ਪਾਉਂਦੇ, ਉਸੇ ਤਰ੍ਹਾਂ ਪਰਚੇ ਪਾਉਂਦੇ ਆ। ਅਤੇ ਜੇ ਕੇਂਦਰ ਸਰਕਾਰ ਨੇ ਜਿਹੜਾ ਕਿ ਬਿੱਲ ਪਾਸ ਕੀਤਾ, ਜੇ ਉਹਨਾਂ ਨੇ ਨਾ ਕੀਤਾ ਤਾਂ ਫਿਰ ਸਰ ਆਪਣੇ ਅੱਗੇ ਕੀ ਰਣਨੀਤੀ ਰਹੂਗੀ? ਰਣਨੀਤੀ ਸਾਡੀ ਕੀ ਹੁੰਦੀ ਹੈ? ਸਾਡਾ ਤਾਂ ਸੰਘਰਸ਼ ਕਰਨਾ ਹੈ, ਅਸੀਂ ਤਾਂ ਲੜਾਂਗੇ, ਲੜਦੇ ਰਹਾਂਗੇ, ਜਿੰਨਾ ਚਿਰ ਸਾਡੇ ਹੱਕ ਹਾਸਲ ਨਹੀਂ ਹੁੰਦੇ, ਜਿੰਨਾ ਚਿਰ ਸਾਡੇ ਬੱਚਿਆਂ ਦੇ ਰੁਜ਼ਗਾਰ ਨਹੀਂ ਮਿਲਦੇ, ਜਿੰਨਾ ਚਿਰ ਸਾਡਾ ਪੇਟ ਭਰਮੀ ਰੋਟੀ ਨਹੀਂ ਮਿਲਦੀ, ਜਿੰਨਾ ਚਿਰ ਰਹਿਣ ਨੂੰ ਸਾਨੂੰ ਮਕਾਨ ਨਹੀਂ ਮਿਲਦਾ, ਅਸੀਂ ਤਾਂ ਕਿਰਤੀ ਲੋਕ ਹਾਂ, ਅਸੀਂ ਜਿੱਥੇ ਕਮਾਈਆਂ ਕਰਦੇ ਹਾਂ ਉੱਥੇ ਹੱਕ ਸੱਚ ਦੀ ਜਿਹੜੀ ਕਿਰਤ ਖਾਂਦੇ ਹਾਂ ਉੱਥੇ ਅਸੀਂ ਸੰਘਰਸ਼ ਵੀ ਕਰਾਂਗੇ। ਸੰਘਰਸ਼ ਕਰਨਾ ਸਾਨੂੰ ਆ ਗਿਆ, ਸਾਡੇ ਅਸੀਂ ਸਿਖਾ ਲਾਂਗੇ ਲੋਕਾਂ ਨੂੰ, ਨੌਜਵਾਨ ਹਿੰਸਾ ਸਾਡੇ ਧਰਨੇ ਮੁਜ਼ਾਹਰੇ 'ਚ ਆਉਣ ਲੱਗ ਗਿਆ, ਅਸੀਂ ਉਹਨਾਂ ਨਾਲ ਗੱਲ ਕਰਾਂਗੇ ਵੀ ਭਾਈ ਅਸੀਂ ਤਾਂ 70-75 ਸਾਲ ਦੇ ਹੋ ਗਏ, ਹੁਣ ਤੁਸੀਂ ਫੜੋ ਵਾਗਡੋਰ, ਅਸੀਂ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ, ਇਹਨਾਂ ਦੀ ਜ਼ਿੰਮੇਵਾਰੀ ਪਾਵਾਂਗੇ। ਅਤੇ ਸਰ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਅਸੀਂ ਤਾਂ ਸਿਰਫ ਸੰਘਰਸ਼ ਕਰ ਰਹੇ ਹਾਂ, ਅਤੇ ਸਰ ਕਿੱਥੋਂ ਦੀ ਕਿਸਾਨ ਭਾਈਚਾਰਾ ਉਰੇ ਆ ਕੇ ਇੱਥੇ ਆ ਤੁਹਾਡੀ ਧਰਨੇ ਦੇ ਵਿੱਚ ਯੋਗਦਾਨ ਦੇ? ਸਾਨੂੰ ਤਾਂ ਪਤਾ ਹੀ ਨਹੀਂ ਲੱਗਦਾ ਵੀ 8 ਕੜਾਹੇ 10 ਕੜਾਹੇ ਚੌਲਾਂ ਦੇ ਕੌਣ ਦੇਗੇ, ਆਹ ਦੁੱਧ ਦੇ ਢੋਲ ਕਿੱਧਰੋਂ ਆਈ ਜਾਂਦੇ ਨੇ, ਆਹ ਲੰਗਰ ਬਣ ਕੇ ਕਿੱਧਰੋਂ ਆਈ ਜਾਂਦਾ, ਆਹ ਬੀਬੀਆਂ ਕਿੱਥੋਂ ਆਈਆਂ ਨੇ, ਆਹ 10 ਬੱਸਾਂ ਭਰ ਕੇ ਕਿੱਥੋਂ ਆ ਗਈਆਂ, ਆਹ ਨੌਜਵਾਨ ਹਿੱਸਾ ਜਿਹੜਾ ਬੱਸਾਂ ਦੇ ਉੱਤੇ ਬੈਠਾ ਇਹ ਕਿੱਥੋਂ ਆਇਆ? ਸਾਨੂੰ ਤਾਂ ਜਦੋਂ ਆ ਕੇ ਨਾਂ ਲਿਖਾਉਂਦੇ ਨੇ ਵੀ ਅਸੀਂ ਤਾਂ ਇੰਨੇ ਪਿੰਡ 'ਚ ਫਲਾਣੇ ਜ਼ਿਲ੍ਹੇ ਤੋਂ ਆਇਆ, ਇਹ ਫਤਿਹਗੜ੍ਹ ਸਾਹਿਬ ਆ ਰਿਹਾ, ਇੱਥੇ ਬਠਿੰਡਾ ਆ ਰਿਹਾ, ਆਹ ਬਰਨਾਲਾ ਆ ਰਿਹਾ, ਇੱਥੇ ਮਤਲਬ ਸੰਗਰੂਰ ਦੇ ਲੋਕ ਆ ਰਹੇ ਨੇ, ਇੱਥੇ ਆਪਣੇ ਆਹ ਜਿਹੜਾ ਲੁਧਿਆਣਾ ਜ਼ਿਲ੍ਹਾ ਉਹਦੇ ਲੋਕ ਆ ਰਹੇ ਨੇ, ਯਾਨੀ ਇੱਥੇ ਵੈਸੇ ਤਾਂ ਦੋ ਜ਼ਿਲ੍ਹੇ ਲੱਗੇ ਹੋਏ ਨੇ ਪਟਿਆਲਾ ਦੇ ਸੰਗਰੂਰ, ਹੁਣ ਬਰਨਾਲਾ ਜ਼ਿਲ੍ਹਾ ਉਹ ਕੱਲ੍ਹ ਚਲਾ ਗਿਆ ਤਾਂ ਦੂਜੇ ਮੋਰਚੇ 'ਚ ਭੇਜਦਾ, ਪਰ ਵੈਸੇ ਤਾਂ ਦੋ ਜ਼ਿਲ੍ਹਿਆਂ 'ਚ ਡਿਊਟੀਆਂ ਹੁਣ ਇੱਥੇ ਬਾਕੀ ਜ਼ਿਲ੍ਹੇ, ਹੁਣ ਮੋਹਾਲੀ ਮੋਹਲੀ ਕਿੰਨੇ ਬੰਦੇ ਵੀ ਆ ਰਹੇ ਨੇ, ਐਂ ਤਾਂ ਹੁਣ ਗਿਣਤੀ ਨਹੀਂ। ਇਸ ਕਰਕੇ ਬੇਬ ਬਣ ਗਈ, ਮੁਹਿੰਮ ਬਣ ਗਈ, ਲਹਿਰ ਬਣ ਗਈ, ਉਹ ਲਹਿਰ ਤਾਂ ਹੜ੍ਹ ਦੇ ਰੂਪ ਦੇ ਵਿੱਚ ਹੁੰਦਾ, ਲੋਕ ਆਪ ਮਾਰੇ ਬਹੁਤ ਆ ਰਹੇ ਨੇ, ਲੰਗਰ ਵੀ ਆਪ ਰਹੇ ਨੇ, ਤੁਸੀਂ ਦੇਖਿਆ ਹੋਣਾ ਹੁਣੀ ਇੱਕ ਸੰਗਤ ਕੇਲੇ ਵੰਡੀ ਜਾਂਦੀ ਸੀ, ਉਹ ਕੇਲੇ ਵੰਡ ਗਈ, ਇਹਦਾ ਮੂਵਮੈਂਟ ਬਣ ਗਈ, ਜੇ ਸਰਕਾਰ ਨੂੰ ਕੰਨ 'ਤੇ ਲਿਖਿਆ ਪੜ੍ਹ ਲੈਣਾ ਚਾਹੀਦੇ, ਲੋਕ ਉੱਠ ਖੜੇ, ਲੋਕਾਂ ਦੇ ਬਿਨਾਂ ਰਾਜਾ ਨਹੀਂ, ਖਲਕਤ ਤੋਂ ਬਗੈਰ ਰਾਜਾ ਨਹੀਂ ਚੱਲਦਾ, ਦੇਖਣਾ ਚਾਹੀਦਾ। ਸਰ ਜਿਵੇਂ ਕਿ ਕਿਸਾਨ ਭਾਈਚਾਰਾ ਦੂਰੋਂ ਦੂਰੋਂ ਆ ਕੇ ਉਰੇ ਕਿ ਤੁਹਾਡੇ ਨਾਲ ਬੈਠ ਰਹੇ ਆ ਤੁਹਾਡੇ ਕਹਿਣ ਦੇ ਮੁਤਾਬਿਕ, ਅਤੇ ਸਰ ਜੇ ਇਹ ਤੁਸੀਂ ਹੁਣ ਸਰਕਾਰ ਨੂੰ ਕੀ ਅਪੀਲ ਕਰਦੇ ਹੋ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਉਹਦੇ? ਅਪੀਲਾਂ ਸਰਕਾਰ ਕਿੱਥੇ ਸੁਣਦੀ, ਸਹੀ ਤਾਂ ਸਰਕਾਰ ਨੂੰ ਕਹਿੰਦੇ ਵੀ ਕੰਨ 'ਤੇ ਲਿਖਿਆ ਪੜ੍ਹ, ਅਪੀਲ ਕੀ ਰਹਿ ਗਈ, ਅਸੀਂ ਤਾਂ ਸਗੋਂ ਚੈਲੇਂਜ ਕਰਦੇ ਹਾਂ ਸਰਕਾਰ ਵੀ ਖਬਰਦਾਰ, ਹੋਸ਼ 'ਚ ਆ, ਹੁਮੈ ਛੱਡ, ਧਰਤੀ 'ਤੇ ਤੁਰਨਾ ਸਿੱਖੋ, ਥੱਲੇ ਜ਼ਮੀਨ ਹੈ, ਇਹ ਲੋਕ ਨੇ, ਜਦੋਂ ਇਕੱਠੇ ਹੋ ਜਾਣਗੇ ਤੇਰੇ ਪੈਰਾਂ ਹੇਠਲੀ ਜ਼ਮੀਨ ਖਿੱਚ ਲੈਣਗੇ, ਤੈਨੂੰ ਰਾਹ ਨਹੀਂ ਆਉਣਾ ਪੈਂਦਾ। ਦੇਖੋ ਜੀ, ਜਿਹੜਾ ਇਹ ਆਰਡੀਨੈਂਸ ਸਰਕਾਰ ਲੈ ਕੇ ਜੀ ਮੋਦੀ ਸਰਕਾਰ, ਇਹ ਕਾਲਾ ਕਾਨੂੰਨ ਆ ਜੀ, ਕਿਸਾਨਾਂ ਦੇ ਖਿਲਾਫ਼ ਆ, ਇਹਦੇ ਨਾਲ ਦੋਵੇਂ ਸਟੇਟਾਂ ਬਿਲਕੁਲ ਬਰਬਾਦ ਹੋ ਜਾਣਗੀਆਂ ਜੀ, ਅਸੀਂ ਲੜਾਈ ਲੜਾਂਗੇ ਜੀ ਆਪਦੀ, ਜਿੱਥੇ ਤੱਕ ਸਾਨੂੰ ਜਾਣਾ ਪਊ, ਚਾਹੇ ਦਿੱਲੀ ਜਾਣਾ ਪਵੇ, ਚਾਹੇ ਕੁਛ ਮਰਜ਼ੀ ਕਰਨਾ ਪਵੇ, ਅਸੀਂ ਇਹ ਪਾਸ ਨਹੀਂ ਹੋਣ ਦੇਵਾਂਗੇ, ਸਰਕਾਰ ਨੂੰ ਵਾਪਸ ਲੈਣਾ ਪਊਗਾ ਜੀ, ਜਿੰਨਾ ਮਰਜ਼ੀ ਜੋ ਮਰਜ਼ੀ ਜ਼ੋਰ ਲਾ ਲਏ ਜੀ, ਜਦੋਂ ਤੱਕ ਜੀ ਇਹ ਨਹੀਂ ਵਾਪਸ ਲੈਂਦੇ ਉਦੋਂ ਤੱਕ ਜਾਰੀ ਰਹੂਗਾ ਜੀ, ਚਾਹੇ ਕੁਛ ਮਰਜ਼ੀ ਹੋ ਜਾਏ ਜੀ, ਅਸੀਂ ਉਵੇਂ ਹੀ ਚੱਲਾਂਗੇ, ਚਾਹੇ ਸਾਨੂੰ 6 ਮਹੀਨੇ ਸਾਲ ਜੋ ਮਰਜ਼ੀ ਕਰਨਾ ਪਵੇ, ਹਰ ਇੱਕ ਵਰਗ ਖਤਮ ਹੋਊ ਜੀ ਇਹਦੇ ਨਾਲ, ਪੂਰਾ ਪੰਜਾਬ ਜੀ ਦੁਕਾਨਦਾਰੀ ਸਿਸਟਮ ਸਾਰਾ ਜਿਹੜਾ ਹੈਗਾ ਉਹ ਖੇਤੀ 'ਤੇ ਆ ਜੀ, ਖੇਤੀ 'ਤੇ ਨਿਰਭਰ ਆ, ਅਤੇ ਖੇਤੀ ਵਾਲਾ ਪੈਸਾ ਹੀ ਸਾਰਾ ਘੁੰਮਦਾ ਜੀ ਮਾਰਕੀਟ 'ਚ, ਹੋਰ ਕੋਈ ਹੱਲ ਹੀ ਨਹੀਂ ਹੈਗਾ ਜੀ ਇਹਦਾ। ਸਾਨੂੰ ਜਿਵੇਂ ਜਥੇਬੰਦੀਆਂ ਨੇ ਹੁਣ 25 ਤੱਕ ਦਾ ਇਹ ਬੰਦ ਦਾ ਸੱਦਾ ਦਿੱਤਾ, 25 ਨੂੰ ਅਸੀਂ ਪੰਜਾਬ ਬੰਦ ਦਾ, ਜਿਵੇਂ ਵੀ ਅੱਗੇ ਜਥੇਬੰਦੀ ਦਾ ਹੁਕਮ ਹੋਊਗਾ ਅਸੀਂ ਉਵੇਂ ਉਵੇਂ ਸਟੈਪ ਬਾਈ ਸਟੈਪ, ਚਾਹੇ ਸਾਨੂੰ ਦਿੱਲੀ ਤੱਕ ਜਾਣਾ ਪਵੇ, ਜਦੋਂ ਤੱਕ ਇਹ ਕਾਲਾ ਕਾਨੂੰਨ ਵਾਪਸ ਨਹੀਂ ਲਿਆ ਜਾਂਦਾ ਅਸੀਂ ਐਵੇਂ ਹੀ ਲੜਦੇ ਰਹਾਂਗੇ। ਅਤੇ ਸਰ ਜਿਵੇਂ ਤੁਸੀਂ ਕਹਿ ਰਹੇ ਹੋ ਕਿ 25 ਨੂੰ ਪੰਜਾਬ ਬੰਦ ਹੋਊਗਾ, ਕਿ
ਅਸੀਂ ਆਪਣੀਆਂ ਪੂਰੀਆਂ ਫੈਮਲੀਆਂ ਨੂੰ ਬੱਚਿਆਂ ਸਮੇਤ ਤੱਕ ਲੈ ਕੇ ਅਸੀਂ ਰੋਡ ਦੇ ਉੱਪਰ ਹੋਵਾਂਗੇ। ਅਸੀਂ ਜਥੇਬੰਦੀਆਂ ਦਾ ਹੁਕਮ ਆ ਉਹਦੇ ਉੱਪਰ 100% ਪਹਿਰਾ ਦੇਵਾਂਗੇ। ਅਸੀਂ ਪੂਰਾ ਮੁਕੰਮਲ ਪੰਜਾਬ ਬੰਦ ਕਰਾਂਗੇ 25 ਤਰੀਕ। ਬਾਕੀ ਜਿਵੇਂ ਵੀ ਹੁਕਮ ਹੋਊਗਾ ਅੱਗੇ ਜਥੇਬੰਦੀ ਦਾ ਅਸੀਂ ਉਵੇਂ ਸਟੈਪ ਬਾਈ ਸਟੈਪ ਨਾਲ ਚੱਲਾਂਗੇ। ਅਤੇ ਤੁਸੀਂ ਸੁਣੀ ਲਿਆ ਹੋਵੇਗਾ ਕਿ ਕੀ ਕਹਿਣਾ ਇਹਨਾਂ ਦਾ ਕਿਸਾਨ ਯੂਨੀਅਨ ਦਾ, ਅਤੇ ਇਹ ਆਪਣੇ ਵੱਲੋਂ ਕਿ ਉਦੋਂ ਤੱਕ ਇਸ ਨੂੰ ਜਾਰੀ ਰੱਖਣਗੇ ਜਦੋਂ ਤੱਕ ਕਿ ਇਹਨਾਂ ਨੂੰ ਇਨਸਾਫ ਨਹੀਂ ਮਿਲ ਜਾਂਦਾ। ਅਤੇ ਮੈਂ ਤੁਹਾਡਾ ਆਪਣਾ CJ ਸਿੰਘ, ਤੁਸੀਂ ਦੇਖਦੇ ਰਹੋ ਤਹਿਲਕਾ ਨਿਊਜ਼, ਕੈਮਰਾਮੈਨ ਨਿਕਲਦੇ ਜੋਨੀ ਦੇਣਾ।